ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੁਸੀਂ ਦੇਖ ਰਹੇ ਹੋ ਪੰਜਾਬੀ ਟਰੈਕਟਰ ਮੋਡਲਸ। ਇਸ ਵੀਡੀਓ ਦੇ ਵਿੱਚ ਆਪਾਂ ਟਰੈਕਟਰ ਨੂੰ ਰਿਪੇਅਰ ਕਰਾਂਗੇ। ਇਸ ਦਾ ਇੱਕ ਟਾਇਰ ਚੱਲ ਨਹੀਂ ਰਿਹਾ, ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ ਵੀ ਕਿਹੜਾ ਟਾਇਰ ਨਹੀਂ ਚੱਲ ਰਿਹਾ। ਜੇ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਹਾਂਜੀ, ਹੁਣ ਮੈਂ ਇਸ ਨੂੰ 5 ਵੋਲਟ ਦੀ ਸਪਲਾਈ ਦੇ ਰਿਹਾ, ਤੁਹਾਨੂੰ ਦਿਖਾ ਦਿੰਦਾ। ਆ ਤੁਸੀਂ ਦੇਖ ਸਕਦੇ ਹੋ, ਇੱਕ ਟਾਇਰ ਹੀ ਚੱਲ ਰਿਹਾ ਇਸ ਦਾ, ਦੂਜਾ ਟਾਇਰ ਚੱਲ ਨਹੀਂ ਰਿਹਾ। ਇਸ ਨੂੰ ਆਪਾਂ ਰਿਪੇਅਰ ਕਰਾਂਗੇ ਚੰਗੀ ਤਰ੍ਹਾਂ ਅਤੇ ਮੋਡੀਫਾਈ ਵੀ ਕਰਾਂਗੇ। ਆ ਦੇਖੋ ਜੀ, ਆਹ ਵਾਲੇ ਗੇਅਰ ਹਨ। ਆ ਪਹਿਲਾ ਗੇਅਰ ਹੈ ਜੀ, ਆ ਬਾਕੀ ਦੂਜੇ ਗੇਅਰ ਆ ਗਏ ਜੀ। ਆ ਲਾਸਟ ਗੇਅਰ ਆ ਗਿਆ ਜੀ, ਆ ਸੈਕਿੰਡ ਆ ਗਿਆ, ਆ ਥਰਡ ਆ ਗਿਆ ਜੀ, ਤੇ ਆ ਮੋਟਰ ਵਾਲਾ ਗੇਅਰ ਆ ਗਿਆ ਜੀ। ਹੁਣ ਇਸ ਦੀ ਜਗ੍ਹਾ ਤੇ ਆਪਾਂ ਜਾਂ ਤਾਂ ਕੋਈ ਹੋਰ ਗੇਅਰ ਪਾਵਾਂਗੇ ਜਾਂ ਫਿਰ ਨਾ ਲਗਾਵਾਂਗੇ ਇਸ ਦੀ ਜਗ੍ਹਾ ਤੇ। ਤੇ ਆਹ ਵਾਲੀ ਮੋਟਰ ਆਪਣੀ ਜੀ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਕਿਸੇ ਹੋਰ ਟਰੈਕਟਰ ਤੇ ਲਗਾਈ ਸੀ, ਉਸ ਤੋਂ ਕੱਢੀ ਐਵੇਂ। ਤੇ ਆਪਣਾ ਗੇਅਰ ਬਾਕਸ ਬਿਲਕੁਲ ਟੁੱਟ ਚੁੱਕਿਆ। ਤੇ ਆਪਾਂ ਖੁਦ ਦਾ ਗੇਅਰ ਬਾਕਸ ਅਗਲੀ ਵੀਡੀਓ ਵਿੱਚ ਬਣਾਵਾਂਗੇ।